ਹੁਣ ਆ ਜਿਹੜੀ ਗੱਲ ਹੋਈ ਹੈ ਟੰਕੇ ਵਾਲੀ ਵੀ ਤੁਹਾਡਾ ਟਾਂਕਾ ਜਿਹਾ ਭੜਿਆ ਹੋਇਆ ਸੀ ਕਿਸੇ ਹੋਰ ਨਾਲ ਭੱਜਣ ਨੂੰ ਫਿਰਦੀ ਸੀ ਕਾਲੀ ਕਾਲੀ ਮਾਸਟਰ ਦੇ ਲੜ ਮਰਤੀ ਇਹ ਸਾਰੀਆਂ ਗੱਲਾਂ ਸੁਣ ਕੇ ਨਾ ਤਾਂ ਮੇਰੇ ਮਨ 'ਚ ਤਾਂ ਹੋਰ ਹੋਰ ਤਰ੍ਹਾਂ ਦੇ ਖਿਆਲ ਆਉਣ ਲੱਗ ਪਏ ਸੀ ਮੈਂ ਕਿਹਾ ਭਾਬੀ ਇੱਦਾਂ ਦੇ ਲੱਗਦੇ ਤਾਂ ਹੈ ਨਹੀਂ ਨਾ ਡੰਗਰਾ ਤੂੰ ਮੇਰੇ ਬਾਰੇ ਕੀ ਸੋਚੀ ਜਾਂਦਾ ਨਿਕਲ ਇੱਥੋਂ ਵੀ ਸ਼ਰਮ ਕਿਸੇ ਥਾਂ ਦਾ ਚੱਲ ਇੱਥੋਂ ਹੁਣ ਤੂੰ ਕਿਨੂੰ ਮੂੰਹ ਵਿਖਾਉਣ ਚੱਲੀ ਮੈਂ ਕਿਨੂੰ ਮੂੰਹ ਦਿਖਾਉਣਾ ਹੈ ਮੈਂ ਤਾਂ ਆਪਣੇ ਕੱਪੜੇ ਸਿੱਲੇ ਦਿੱਤੇ ਹੋਏ ਨੇ ਉਹ ਲੈਣ ਚੱਲੀ ਹੈ ਬਸ ਕਰ ਹੁਣ ਹੋਰ ਕੱਪੜੇ ਨੂੰ ਬਸ ਕਰ ਹਾਏ ਰੱਬਾ ਮੈਂ ਤਾਂ ਮੁੰਡਾ ਜੰਮ ਕੇ ਗੁਨਾਹ ਹੀ ਕਰ ਲਿਆ ਜਣੀ ਬਸ ਹੁਣ ਮੈਨੂੰ ਇਸ ਮਸਲੇ 'ਚ ਨਾ ਪਾਓ ਤੇਰੇ ਮਸਲੇ ਕਰਕੇ ਤਾਂ ਹੋਇਆ ਸਾਰਾ ਕੁਝ ਮਾਰਤੀ ਭਾਨੀ ਕਿਸੇ ਨੇ ਬੈਠੇ ਰਹੋ ਹੁਣ ਓਏ ਭੈਣੇ ਮੇਰੀ ਕਿੰਨਾ ਰੋਂਦੀ ਰਹੇਗੀ ਰੋਇਆ ਵੀ ਅੱਜ ਤੱਕ ਕੋਈ ਮੁੜਿਆ ਪਰ ਕੀ ਕਰੀਏ ਸਾਡੇ ਦੋ ਬਾਤੇ ਲੇਖਾਂ 'ਚ ਲਿਖਿਆ ਹੀ ਨਹੀਂ ਸੈਣੇ ਤੂੰ ਕਰ ਸਕਦੀ ਹੈ ਸਬਰ ਤੂੰ ਇੱਕ ਮਜ਼ਬੂਤ ਕੁੜੀ ਹੈ ਮੈਂ ਨਹੀਂ ਹਾਏ ਰੱਬਾ ਕੀੜੇ ਪੈਣ ਜਦੋਂ ਕੀੜੇ ਜਿਹੜੇ ਭਾਨੀ ਮਾਰੀ ਹੈ ਉਹਦਾ ਕੱਖ ਨਾ ਨਾ ਹਾਏ ਕਿਸੇ ਨੂੰ ਗਾਲਾਂ ਥੋੜੇ ਕੱਢੀ ਦੀ ਕੀ ਪਤਾ ਭਾਨੀ ਨਾ ਹੋਵੇ ਸੱਚ ਹੋਵੇ ਉਹੀ ਮਾਂ ਹੈ ਉਹਦੀ ਮੰਮੀ ਚੁੱਪ ਕਰ ਜਾ ਤੂੰ ਵੀ ਮੈਨੂੰ ਚੁੱਪ ਕਰਾਈ ਸਾਰਾ ਮੈਨੂੰ ਚੁੱਪ ਕਰਾਓ ਉਹ ਕੀ ਹੋਇਆ ਹੁਣ ਹਲੇ ਕੁਝ ਨਹੀਂ ਹੋਇਆ ਇਹ ਸਮਰਾ ਸਰਦਾ ਵਿੱਚ ਸਵਾਹ ਪੈ ਗਈ ਮੈਂ ਤਾਂ ਆਪਣੇ ਭਰਾਵਾਂ ਕੋਲ ਜਾਣਾ ਹੈ ਤੈਨੂੰ ਹੁਣੇ ਨਾ ਤੋੜਦਾ ਬੈਠ ਜਾ ਆਰਾਮ ਨਾਲ ਪਾਪਾ ਤੁਸੀਂ ਚੁੱਪ ਕਰ ਜਾਓ ਪਤਾ ਨਹੀਂ ਕਿਹਦੀ ਬੇੜੀ ਬੈਠੀ ਹੈ ਮੈਨੂੰ ਪਤਾ ਮੰਮੀ ਕਿਹਦੀ ਬੇੜੀ ਬੈਠੀ ਆ ਜਿਵੇਂ ਅੱਜ ਤੂੰ ਰੋਈ ਆ ਨਾ ਉਹ ਵੀ ਸਾਰੀ ਜ਼ਿੰਦਗੀ ਐਂ ਹੀ ਰੋਊਗੀ ਮੈਂ ਹੁਣ ਤੇਰੇ ਨਾਲ ਮੋਟਰਸਾਈਕਲ ਤੇ ਨਹੀਂ ਬਹਿ ਸਕਦੀ ਮੈਂ ਕਿਸੇ ਹੋਰ ਨਾਲ ਮੰਗੀ ਗਈ ਹਾਂ ਅੱਛਾ ਜੇ ਆਈ ਗੱਲ ਮੈਂ ਉਹਨੂੰ ਦੱਸ ਦਿਆਂ ਕਿ ਤੇਰੀ ਮੇਰੇ ਨਾਲ ਗੱਲ ਸੀ ਫੇਰ ਮੰਗੀ ਰਹੇਗੀ ਨਾ ਤੂੰ ਉਹ ਜਿਹਾ ਮੁੰਡਾ ਹੈ ਹੀ ਨਹੀਂ ਮੈਨੂੰ ਪਤਾ ਅੱਜ ਕੱਲ ਕੌਣ ਕਦੋਂ ਬਦਲ ਜੇ ਪਤਾ ਲੱਗਦਾ ਜੇ ਤੂੰ ਬਦਲ ਸਕਦੀ ਤੇ ਮੈਂ ਨਹੀਂ ਬਦਲ ਸਕਦਾ ਮੈਂ ਬਦਲੀ ਨਹੀਂ ਆ ਮੈਂ ਮਜਬੂਰ ਸੀ ਮੋਟਰਸਾਈਕਲ ਤੇ ਤੂੰ ਬਹਿ ਹੀ ਰਹੀ ਇੰਨੀ ਮਜਬੂਰ ਤੇ ਤੂੰ ਹੋ ਨਹੀਂ ਰਹੀ ਤੂੰ ਮੰਗੀ ਕਿਹੜੀ ਮਜਬੂਰੀ 'ਚ ਗਈ ਤਮਾਸ਼ਾ ਨਾ ਕਰ ਆਉਂਦੀ ਆ ਰੱਬ ਕਰੇ ਤੇਰੀ ਮੋਟਰਸਾਈਕਲ ਦੀ ਹਵਾ ਨਿਕਲ ਜਾਏ ਜਗ੍ਹਾ ਤਾਂ ਸੋਹਣੀ ਆ ਮੈਂ ਤੈਨੂੰ ਘੁਮਾਉਣ ਨਹੀਂ ਲਿਆ ਮਾਂ ਪਤਾ ਕੌਣ ਹੁੰਦੀ ਆ ਹਾਂ ਰੱਬ ਦਾ ਦੂਜਾ ਰੂਪ ਹੁੰਦੀ ਆ ਤੇ ਫਿਰ ਤੂੰ ਮੇਰੀ ਮਾਂ ਦਾ ਦੂਜਾ ਰੂਪ ਕਦੋਂ ਵੇਖ ਲਿਆ ਕਿਹੜਾ ਰੂਪ ਐਡੀ ਤੂੰ ਕਾਕੀ ਜਿਵੇਂ ਤੈਨੂੰ ਕੁਛ ਪਤਾ ਹੀ ਨਹੀਂ ਨਹੀਂ ਸੱਚੀ ਮੈਨੂੰ ਕੁਛ ਨਹੀਂ ਪਤਾ ਕਿਉਂ ਦੀਪੀ ਦੇ ਘਰੇ ਰਿਸ਼ਤਾ ਭੇਜਿਆ ਸੀ ਤੂੰ ਭਾਨੀ ਨਹੀਂ ਮਾਰੀ ਤੂੰ ਦੀਪੀ ਨੂੰ ਰਿਸ਼ਤਾ ਭੇਜਿਆ ਸੀ ਪਾਗਲ ਹੈ ਵਾਹ ਵਾਸ਼ਕਾ ਡੈਡ ਵੀ ਸੱਤ ਘਰ ਛੱਡ ਦਿੰਦੀ ਆ ਤੂੰ ਮੇਰੀ ਸਹੇਲੀ ਦੇ ਘਰੇ ਰਿਸ਼ਤਾ ਭੇਜਤਾ ਕਿਉਂ ਸਹੇਲੀ ਵਿਆਹਣੀ ਨਹੀਂ ਵਿਆਹਣੀ ਆ ਚਾਵਾਂ ਨਾਲ ਵਿਆਹਾਂਗੇ ਤੇ ਮੇਰੇ ਤੋਂ ਚੰਗਾ ਮੁੰਡਾ ਮਿਲ ਜੂ ਉਹਨੂੰ ਇਹੀ ਤਾਂ ਤੱਕ ਹਾਂ ਪੱਕਾ ਭਾਨੀ ਤੂੰ ਹੀ ਮਾਰੀ ਆ ਨਹੀਂ ਸੌਂ ਖਾ ਮੇਰੀ ਹਾਂ ਮਾਰੀ ਹੈ ਤੂੰ ਭਾਨੀ ਕਦੀ ਮੇਰੀ ਮਾਂ ਹੀ ਮਾਰਤੀ ਤੇ ਜੇ ਮੈਂ ਮਰ ਜਾਂਦੀ ਫਿਰ ਤੂੰ ਬਹੁਤ ਬਦਲ ਗਿਆ ਰਾਜੇ ਤੂੰ ਹੀ ਬਦਲਿਆ ਸੀ ਮੈਨੂੰ ਤੂੰ ਕਾਟੇ ਮਾਰਨੇ ਸਿਖਾਈ ਸੀ ਨਾ ਜ਼ਿੰਦਗੀ 'ਚ ਹੁਣ ਕੱਲੀ ਕੱਲੀ ਚੀਜ਼ ਤੇ ਕਾਟਾ ਮਾਰੂ ਪਹਿਲਾ ਕਾਟਾ ਤੇਰੇ ਤੇ ਵਿਆਹ ਤਾਂ ਮੈਂ ਤੇਰੇ ਪਿੰਡ ਹੀ ਕਰਾਉਂ ਮੈਂ ਨਹੀਂ ਹੋਣ ਦੇਣਾ ਤੇਰਾ ਵਿਆਹ ਮੇਰੇ ਪਿੰਡ ਇੰਨਾ ਕੋ ਹੱਕ ਤਾਂ ਹੈਗਾ ਹਜੇ ਮੇਰਾ ਤੇਰੇ ਤੇ ਹੱਕ ਤਾਂ ਤੈਨੂੰ ਮੈਂ ਦੇਣਾ ਹਜੇ ਰੀਬੜ ਘਟਾਉਣਾ ਤੇਰੇ ਤੋਂ ਤੇ ਮੇਰੀ ਜੁੱਤੀ ਨਾ ਚੱਕੀ ਤੇਰੇ ਸਾਰੇ ਪਿੰਡ ਤੋਂ ਸੇਵਾ ਕਰਾਉਣੀ ਆ ਮੈਂ ਤਾਂ ਕੁੜੀ ਵਾਲਾ ਨੂੰ ਸਪੈਸ਼ਲ ਕਹਿਣਾ ਵੀ ਕੱਲਾ ਕੱਲਾ ਬਰਾਤੀ ਜੇ ਖਾਊਗਾ ਤੇ ਤਿੱਤਰ ਹੀ ਖਾਊਗਾ ਤੈਨੂੰ ਕੀ ਹੋ ਗਿਆ ਰਾਜੇ ਇੱਦਾਂ ਤੇ ਵਿਆਹ ਹੁੰਦੇ ਆਇਆ ਕੁੜੀਆਂ ਮਜਬੂਰ ਹੁੰਦੀਆਂ ਆਈਆਂ ਮੁੰਡੇ ਸ਼ਰਾਬੀ ਹੁੰਦੇ ਆਇਆ ਤੂੰ ਤਾਂ ਸੱਚਾ ਆਸ਼ਿਕ ਬਣ
ਇੱਥੇ ਮੈਨੂੰ ਲੱਗਦਾ ਸੀ ਤੂੰ ਕਿਸੇ ਬੋਤਲ 'ਚ ਮੇਰਾ ਚਿਹਰਾ ਵੇਖਦਾ ਹੁਣ ਤੇ ਤੂੰ ਸ਼ਿਵ ਕੁਮਾਰ ਬਣ ਮਿਰਜ਼ਾ ਨਾ ਬਣ ਤੇ ਇੱਦਾਂ ਰੱਬ ਦੇ ਜੀ ਤੇ ਆਪਣਾ ਗੁੱਸਾ ਨਾ ਕੱਢ ਤੇ ਮੇਰੀ ਮਾਂ ਰੱਬ ਦਾ ਜੀ ਨਹੀਂ ਜਦੋਂ ਤੂੰ ਸਾਰੇ ਪਿੰਡ 'ਚ ਭੰਡ ਕੇ ਰੱਖਤਾ ਸਰਦਾਰ ਨਹੀਂ ਬਣਾ ਕੇ ਨਾਂ ਨਾ ਲਿਆਂਦੀ ਤੇਰੇ ਪਿੰਡ 'ਚ ਫਿਰ ਆਖੀ ਮੈਨੂੰ ਵਿਆਹ ਵੀ ਤੇਰੇ ਪਿੰਡ ਹੀ ਕਰਾਊਂ ਤੇ ਕਰਾਊਂ ਵੀ ਤੇਰੇ ਤੋਂ ਪਹਿਲਾਂ ਹੁਣ ਤੱਕ ਤਾਂ ਤੇਰਾ ਬਾਪੂ ਹਾਰਦਾ ਆ ਨਾ ਹੁਣ ਵਾਰੀ ਤੇਰੀ ਆ ਤੇ ਜੇ ਕੱਲ ਬਾਪੂ ਤੇ ਆ ਗਈ ਨਾ ਤਾਂ ਹੁਣ ਨਹੀਂ ਹਾਰਨ ਦਿੰਦੀ ਮੈਂ ਵੇਖਦੀ ਹਾਂ ਤੂੰ ਕਿਵੇਂ ਜੰਜ ਲੈ ਕੇ ਆਉਣਾ ਮੇਰੇ ਪਿੰਡ ਰੋਕ ਲੇਗੀ ਦੋ ਕਰਾਵਾਂ ਦੋ ਇੱਕ ਤੇਰੇ ਵਿਆਹ ਤੋਂ ਪਹਿਲਾਂ ਇੱਕ ਤੇਰੇ ਵਿਆਹ ਤੋਂ ਬਾਅਦ 'ਚ ਹਲੇ ਤੱਕ ਤਾਂ ਤੇਰੀ ਮਾਂ ਹੀ ਭੰਡੀ ਆ ਹੁਣ ਤੇਰਾ ਪੂਰਾ ਖਾਨਦਾਨ ਭੰਡੂਗੀ ਦੇਖ ਲਈ Oh!